ਗੱਡੀ ਦਾ ਕੀ ਹਾਲ ਹੋਇਆ ਪਿਆ ਯੋ ਮੈਨ ਇਹ ਤਾਂ ਖੜੀ ਆਪਣੀ ਤਾਂ ਸੇਫ ਖੜੀ ਛੁੱਟੀ ਆਪਣੀ ਲੋ ਵੀ ਮੁੰਡਿਓ ਟੋਪੇ ਬਣੇ ਬਾਹਰ ਤਾਂ ਸਾਨੂੰ ਉਹਦੇ ਬ్రో बैठा है रस्सी भी लाई बैठा बंदा मारना लो भी ਆਪਾਂ ਲੱਗੇ ਆ ਕਾਰ ਕੱਢਣ ਇਹ ਦੇਖੋ ਹਾਲ ਬੱਲੂ ਦਾ ਪਿੱਛੋਂ ਅੱਗ ਗੱਡੀ ਜਾਂਦੀ ਅੱਗ ਬਹੁਤ ਹੈ ਕਾਰ ਨਿਕਲ ਜਾਂਦੀ ਸਾਰੇ ਜਾਣੇ ਨਾ ਪਰਾਂ ਧੁੱਪ ਫਿਰ ਭਾਰ ਨਾ ਬਣੀ ਇੱਧਰ ਛਾਂ ਚੱਲ ਜਾ ਹੁਣ ਜਾ ਹੋਰ ਕੀ ਆ ਬੁੱਟਾਂ ਨੂੰ ਵੜ ਗਏ ਐਂ ਚੋ इधर इधर मेरा लेट हो गई ना कराई ਗੱਡੀ ਦਾ ਕੀ ਹਾਲ ਹੋਇਆ ਪਿਆ यो मैन ये तो खड़ी अपनी तो सेफ खड़ी छुट्टी अपनी तो ਆਪਣੀ ਗੱਡੀ ਸੇਫ ਕਰੀ ਆ ਉਧਰ चल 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 ਬੜਾ ਬੁਰਾ ਹਾਲ ਹੈ ਗੱਡੀ ਦਾ ਕਿੰਨੀ ਬਰਫ਼ ਆ यो मैन ਰੋਲਾ ਮੇਰੇ ਨਾਲ ਮਾਰੀ ਭੈਣ ਜੋ ਕਦੇ ਲੋਕ ਮੁੰਡਿਓ ਬੜਾ ਬੁਰਾ ਹਾਲ ਆ ਹੋਈ ਪਿਆ ਬੋਲੇ ਤੱਕ ਨਹੀਂ ਆ ਰਿਹਾ ਆਪਣੇ ਹੈਲੋ ਗੁੱਡ ਮਾਰਨਿੰਗ ਟੂ एवरीवन ਸੋ ਉੱਠ ਚੁੱਕੇ ਆਪਾਂ ਸਵੇਰ ਦੇ ਵੱਜ ਚੁੱਕੇ ਨੇ 8 ਐਂਡ ਆਪਣੀ ਚੱਲੀ ਜਾਂਦੀ ਕਲਾਸ ਹੁਣ ਤੇ ਅੱਜ ਆਪਾਂ ਗੱਲ ਕਰਾਂਗੇ ਡੇਲੀ ਰੂਟੀਨ ਦੀ ਕਿ ਆਪਾਂ ਡੇਲੀ ਕੀ ਕਰਦੇ ਹਾਂ ਸੋ ਦੇਖੋ ਕੀ ਕਰਦੇ ਹਾਂ ਅੱਜ ਆਪਾਂ ਪੂਰਾ ਦਿਨ It might be a long pause. In another spot, it might just be a little bit shorter. And then you just have to remember your emotion. ਸੋ ਇਹ ਆਪਣੀ ਕਲਾਸ ਚੱਲੀ ਜਾਂਦੀ ਹੈ ਆਨਲਾਈਨ ਐਂਡ ਇਹ ਖਤਮ ਕਰਕੇ ਪੀਂਦੇ ਹਾਂ ਚਾਹ ਚੂ ਦੈਨ ਆਪਣਾ ਅੱਜ 4 ਵਜੇ ਕੰਮ ਵੀ ਹੈਗਾ ਕੰਮ ਵੀ ਚੱਲਾਂਗੇ ਅੱਜ ਤੁਹਾਨੂੰ ਦਿਖਾਵਾਂਗੇ ਕਿ ਮੈਂ ਕੀ ਕੰਮ ਕਰਦਾ ਹਾਂ ਸੋ ਮਿਲਦੇ ਹਾਂ ਫੁੱਲ ਵੀਡੀਓ 'ਚ ਆ ਦੇਖੋ ਸਨੋ ਹੀ ਸਨੋ ਠੰਡ -25 ਤੇ ਹੁਣ ਜਾ ਰਹੇ ਹਾਂ ਕੰਮ ਤੇ ਆਪਣਾ ਕੰਮ ਅੱਗੇ 5 ਵਜੇ ਆ ਸ਼ਾਮ ਦੇ 5 ਵਜੇ ਐਂਡ ਰਾਤ ਦੇ 2 ਵਜੇ ਤੱਕ ਕਰਾਂਗੇ ਕੰਮ ਅੱਜ ਆਪਾਂ ਹੁਣ ਜਾ ਰਹੇ ਹਾਂ ਬੱਸ ਸਟੈਂਡ ਤੇ ਦੈਨ ਕੰਮ ਤੇ ਸਿੱਧਾ ਸੋ ਮਿਲਦੇ ਹਾਂ ਕੰਮ ਤੇ Wow.
ਉਤਰ ਚੁੱਕੇ ਹਾਂ ਬੱਸ ਤੋਂ ਆਪਾਂ ਤੇ ਹੁਣ ਚੱਲਦੇ ਹਾਂ ਘਰੇ। ਇਹ ਸਬਜ਼ੀ ਮੰਡੀ ਆ ਗਏ ਸਾਡੇ ਪਲਾਜੇ 'ਚ ਤੇ ਹੁਣ ਚੱਲਦੇ ਹਾਂ ਘਰ ਨੂੰ। ਬਹੁਤ ਠੰਡਾ, ਇਹ ਦੇਖੋ ਬਰਫ ਹੀ ਬਰਫ। ਫਾਈਨਲੀ ਪਹੁੰਚ ਚੁੱਕੇ ਹਾਂ ਘਰੇ।